हेलो नमस्ते सत श्री अकाल दोस्तों, मैं थोड़ा दोस्त हरदीप दुआ। दोस्तों समाज सचिव लुधियाना के मोती नगर के सरकारी स्कूल के नव चेतना NGO वालों इंटरनेशनल वूमेन्स डे सैलीब्रेट किया जा रहा प्रोग्राम अंदर शुरू हो चुका है जी। आओ फिर चलते हैं। वूमेन जेड़े कि जिन्हों को घर में सारिया फैसिलिटीज़ है वो तो अपने सपने पूरे कर लेंगे, बट जेड़े जी ऐसी औरतें है जिन्हों के घर में सपोर्ट नहीं है, ठीक है ना, उन्होंने कितों भी कोई आसरा नहीं मिलता, पर वो अपना रस्ता खुद ही बना लेंगे है। तो उन्होंने लेडीज़ नाल वूमेन डे सैलीब्रेट करना मैं लगता अपने आप में एक सम्मान हैगा। नव चेतना ग्रुप वूमेन फ्रंट वालों मैं सारियां नूं वूमेन डे ते बहुत बहुत वधाई देना चाहती हाँ, और मैं चाहती हाँ कि भी असी उन्हां वूमेन का सहारा बनीए जिन्हां कोल कोई फैसिलिटीज़ नहीं है। मकसद साडा ये भी जिहड़े बच्चे साडे ने इन्हां नूं भी वधिया गाइडलाइन देईए, पेरेंट्स नूं भी अवेयर करिए भी किस तरह हैल्थ एंड एजुकेशन बच्चे की लाइफ के जरूरी है। ਸਾਡੇ ਵੱਲੋਂ ਐਗਜੀਬਿਸ਼ਨ ਪਲੇ ਡਿਸਪਲੇ ਕੀਤੀ ਗਈ ਹੈ ਪੇਂਟਿੰਗ ਦੀ, ਬੜੇ ਅੱਛੇ ਮੈਸੇਜ ਕਨਵੇ ਕਰ ਰਹੀਆਂ ਨੇ ਪੇਂਟਿੰਗ, ਅਤੇ ਨਾਲ ਬੱਚਿਆਂ ਦੇ ਐਂਟਰਟੇਨਮੈਂਟ ਦੇ ਲਈ ਅਸੀਂ ਬਾਲ ਮੇਲਾ ਵੀ ਲਗਾਇਆ, ਮੈਜੀਸ਼ੀਅਨ ਦਾ ਸ਼ੋਅ ਹੋ ਰਿਹਾ। ਮੈਂ ਇੱਥੇ ਆ ਕੇ ਪਹਿਲਾਂ ਤਾਂ ਸਕੂਲ ਹੀ ਨਹੀਂ ਪਹਿਚਾਣ ਪਾਈ ਕਿ ਇੰਨਾ ਅੱਛਾ ਸਕੂਲ, ਕਿ ਇਹ ਤਾਂ ਗਵਰਨਮੈਂਟ ਸਕੂਲ ਹੋ ਹੀ ਨਹੀਂ ਸਕਦਾ। ਔਰਗਨਾਈਜ਼ ਜ਼ਰੂਰ ਕਰਦੇ ਆ, ਇੰਨਾ ਵੈੱਲ ਪਲੈਨਡ, ਔਰ ਬੱਚੇ ਇੰਨੇ ਅੱਛੇ, ਔਰ ਇਹਨਾਂ ਦੇ ਪੇਰੈਂਟਸ ਇੰਨੇ ਅੱਛੇ, ਔਰ ਪੇਰੈਂਟਸ ਨੂੰ ਵੀ ਓਨਰ ਕੀਤਾ ਗਿਆ, ਔਰ ਅੱਜ ਦਾ ਇਹ ਦਿਨ ਸੀ ਕਿ ਜਿੱਥੇ ਪੇਰੈਂਟਸ ਨੂੰ ਖਾਸ ਕਰਕੇ ਮਦਰ ਨੂੰ ਓਨਰ ਕੀਤਾ ਜਾਏ। ਐਵਰੀ ਡੇ ਇਜ਼ ਅ ਵੂਮੈਨਸ ਡੇ, ਸੋ ਸਟਾਰਟ ਘਰ ਦੇ ਵਿੱਚ ਵੂਮੈਨ ਤੋਂ ਹੀ ਹੁੰਦੀ ਹੈ, ਪਰ ਆਪਣੀ ਵੀ ਇੱਕ ਡਿਊਟੀ ਹੈ ਕਿ ਆਪਾਂ ਨੂੰ ਉਹਦੇ ਕੰਮ ਨੂੰ ਐਵਰੀ ਆਪਣੀ ਡੇਲੀ ਲਾਈਫ ਦੇ ਵਿੱਚ ਰੈਕੋਗਨਾਈਜ਼ ਕਰਨਾ ਚਾਹੀਦਾ। ਵਾਹ ਜੀ ਵਾਹ। ਸੋ ਦੋਸਤੋ ਵੇਲਾ ਚੱਲਿਆ ਪ੍ਰੋਗਰਾਮ ਅੱਗੇ ਵਧਾਉਣ ਦਾ, ਇਸ ਮੌਕੇ 'ਤੇ ਅਸੀਂ ਖਾਸ ਗੱਲਬਾਤ ਕੀਤੀ ਨਵ ਚੇਤਨਾ NGO ਦੇ ਮੈਂਬਰਸ ਔਰ ਨਾਲ ਨਾਲ ਜੀਜਸ ਸੈਕਰਟ ਹਾਰਟ ਸਕੂਲ ਦੇ ਪ੍ਰਿੰਸੀਪਲ ਮੈਮ ਨਾਲ, ਔਰ ਵੇਦੇ ਨਾਲ ਸਾਰਿਆਂ ਦਾ ਇੰਟਰਨੈਸ਼ਨਲ ਵੂਮੈਨਸ ਦੇ ਬਾਰੇ ਕੀ ਕਹਿਣਾ ਹੈ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸੋ ਕਿੱਦਾਂ ਸੈਲੀਬ੍ਰੇਟ ਕਰ ਰਹੇ ਹੋ ਅੱਜ ਇੰਟਰਨੈਸ਼ਨਲ ਵੂਮੈਨਸ? ਹਮ ਗਵਰਨਮੈਂਟ ਕਾਲਜ ਗਵਰਨਮੈਂਟ ਸਕੂਲ ਮੇ ਹਮ ਵੂਮੈਨਸ ਡੇ ਸੈਲੀਬ੍ਰੇਟ ਕਰ ਰਹੇ ਹੈ। ਯਹਾਂ ਪੇ ਹਮਨੇ ਇੱਕ ਟਾਕ ਸ਼ੋ ਰੱਖਾ ਹੈ ਜਿਸਮੇ ਇੱਕ ਹਮਨੇ ਡਾਕਟਰ ਗੁਰਬਖਸ਼ ਜੀ ਕੋ ਐਂਡ ਪ੍ਰਿੰਸੀਪਲ ਜੋ ਹੈ ਕਾਨਵੈਂਟ ਸਕੂਲ ਕੇ ਡਾਕਟਰ ਕੀਰਤੀ ਪ੍ਰਿੰਸੀਪਲ ਕੀਰਤੀ ਸ਼ਰਮਾ ਉਨਕੋ ਇਨਵਾਈਟ ਕੀਆ, ਜਿਨ੍ਹੋਂਨੇ ਬਹੁਤ ਅੱਛਾ ਟਾਕ ਸ਼ੋ ਕੀਆ। ਬੱਚੋਂ ਕੇ ਇੰਟਰਟੇਨਮੈਂਟ ਕੇ ਲੀਏ ਹਮਨੇ ਕੁਛ ਗੇਮਸ ਰੱਖੀ ਹੈ, ਮੈਜਿਕ ਸ਼ੋ ਰੱਖਾ ਹੈ। ਸੋ ਦੈਟਸ ਹਾਊ ਵੀ ਸੈਲੀਬ੍ਰੇਟਿਡ ਵੂਮੈਨਸ ਡੇ। ਔਲਸੋ ਇੱਕ ਹਮਨੇ ਐਗਜ਼ੀਬਿਸ਼ਨ ਸ਼ੋ ਲਗਾਇਆ ਹੈ ਜਿਸਮੇ ਹਮਨੇ ਵੂਮੈਨਸ ਡੇ ਪੇ ਇੱਕ ਅਵੇਅਰਨੈਸ ਸ਼ੋ ਰੱਖਾ ਹੈ, ਬਿਕਾਜ਼ ਆਈ ਫੀਲ ਦੈਟ ਇਜ਼ ਦ ਬੈਸਟ ਵੇ ਟੂ ਡਿਪਿਕਟ ਦ ਅਵੇਅਰਨੈਸ ਅਬਾਊਟ ਵੂਮੈਨਸ ਡੇ। ਥੈਂਕ ਯੂ। हेलो, पल्लवी गर्ग। कितना सेलिब्रेट कर रहे हैं वुमेन्स? हम यहाँ पे स्कूल में इकट्ठा हुए हैं, यहाँ पे गवर्नमेंट स्कूल में बच्चों का यहाँ पे हमने एक बाल मेला भी रखा है और वुमेन्स डे का भी प्रोग्राम है यहाँ पे। हमने यहाँ पे गुरबख्श मैम को बुलाया एज अ गेस्ट ऑनर एंड अपनी कीर्ति मैम को बुलाया है। उन्होंने यहाँ पे आके बहुत अच्छी वुमेन्स को स्पीच दी है एम्पावरमेंट के ऊपर। हम आगे भी वुमेन्स डे एक दिन का सेलिब्रेशन नहीं है, इट्स नॉट अ वन डे सेलिब्रेशन। वुमेन्स को वैसे भी हमें हर टाइम हर एक अहदे पे, क्योंकि आजकल के टाइम पे सारी वुमेन्स जो हैं हर एक अहदे पे आ गए हैं, तो हमें उनको सबको रिस्पेक्ट देनी चाहिए। इट्स नॉट अ वन डे सेलिब्रेशन, इट्स अ फुल डे सेलिब्रेशन मेरे हिसाब से। तो जी मैम, कितना सेलिब्रेट कर रहे हैं? एक्चुअली अज असीं वुमेन्स डे उन्होंने लोगों नाल सेलीब्रेट कर रहे हैं जिहड़े कि बहुत ज़्यादा प्रिविलेज नहीं है, ठीक है ना। वह वूमेन जेडे कि जिन्हों को घर में सारिया फैसिलिटीज़ है वो तो अपने सपने पूरे कर लेंगे, बट जेडे जी ऐसी औरतें है जिन्हों के घर में सपोर्ट नहीं है, ठीक है ना, उन्होंने कितों भी कोई आसरा नहीं मिलता, पर वो अपना रस्ता खुद ही बना लेंगे है। तो उन्हें लेडीज़ नाल वूमेन डे सैलीब्रेट करना मैं लगता अपने आप में एक सम्मान हैगा, ठीक है ना। उन्होंने अपना रस्ता खुद बनाया, अज असी उन्होंने प्राइजेस भी दिते, उन्होंने हौसला वधाई भी की। नव चेतना ग्रुप वूमेन फ्रंट वालों मैं सारियां नूं वूमेन डे ते बहुत बहुत वधाई देना चाहती हाँ, और मैं चाहती हाँ कि भी असी उन्हां वूमेन का सहारा बनीए जिन्हां कोल कोई फैसिलिटीज़ नहीं है, ताकि असी नव चेतना वूमेन फ्रंट वाले भी इन्हां सारियां औरतों वास्ते अगे हो के सारे उन्हां दे सपने पूरे करन विच बहुत मदद करांगे। रब सारियां नूं शक्ति बख्शे। थैंक यू। हाँ जी, मैं जी प्रिंसीपल गवर्नमेंट प्राइमरी स्कूल मोती नगर, ਅਤੇ ਨਵ ਚੇਤਨਾ ਵੂਮੈਨ ਫਰੰਟ ਵੱਲੋਂ ਦੇ ਅਸੀਂ ਨਾਲ ਲੈ ਕੇ ਇੱਕ ਅਵੇਅਰਨੈਸ ਈਵੈਂਟ ਸਕੂਲ ਦੇ ਵਿੱਚ ਔਰਗਨਾਈਜ਼ ਕੀਤਾ। ਮਕਸਦ ਸਾਡਾ ਇਹ ਵੀ ਜਿਹੜੇ ਬੱਚੇ ਸਾਡੇ ਨੇ ਇਹਨਾਂ ਨੂੰ ਵੀ ਵਧੀਆ ਗਾਈਡਲਾਈਨ ਦੇਈਏ, ਪੇਰੈਂਟਸ ਨੂੰ ਵੀ ਅਵੇਅਰ ਕਰੀਏ ਵੀ ਕਿਸ ਤਰ੍ਹਾਂ ਹੈਲਥ ਐਂਡ ਐਜੂਕੇਸ਼ਨ ਬੱਚੇ ਦੀ ਲਾਈਫ ਦੇ ਵਿੱਚ ਜ਼ਰੂਰੀ ਆ। ਅਤੇ ਕੁਛ ਪੇਰੈਂਟਸ ਐਸੇ ਨੇ ਵੀ ਬਹੁਤ ਜ਼ਿਆਦਾ ਅਵੇਅਰ ਨੇ ਬੱਚਿਆਂ ਲਈ, ਅਤੇ ਕੁਛ ਐਸੇ ਨੇ ਜੋ ਬੱਚਿਆਂ ਨੂੰ ਨੈਗਲੈਕਟ ਕਰਦੇ ਨੇ। ਵੀ ਇਹੀ ਮਕਸਦ ਸੀ ਸਾਡਾ ਮੋਤੀਨਗਰ ਟੀਮ ਦਾ ਅਤੇ ਨਵ ਚੇਤਨਾ ਟੀਮ ਦਾ, ਵੀ ਐਸੀਆਂ ਲੇਡੀਜ਼ ਨੂੰ ਅਸੀਂ ਹੈਲਥ ਬਾਰੇ ਵੀ ਅਵੇਅਰ ਕੀਤਾ,
ਅਤੇ ਨਾਲ ਐਜੂਕੇਸ਼ਨ ਬਾਰੇ ਅਵੇਅਰ ਕੀਤਾ ਵੀ ਕਿਸ ਤਰ੍ਹਾਂ ਬੱਚੇ ਨੂੰ ਅਸੀਂ ਵਧੀਆ ਗਾਈਡਲਾਈਨ ਦੇ ਕੇ ਇੱਕ ਵਧੀਆ ਇਨਸਾਨ ਵੀ ਬਣਾਉਣਾ ਅਤੇ ਜੋ ਸੋਸਾਇਟੀ ਦੇ ਵਿੱਚ ਵਧੀਆ ਜੋ ਆਪਣਾ ਰੋਲ ਪਲੇਅ ਕਰ ਸਕੇ। ਅਤੇ ਸਾਡੇ ਵੱਲੋਂ ਐਗਜੀਬਿਸ਼ਨ ਪਲੇਅ ਡਿਸਪਲੇਅ ਕੀਤੀ ਗਈ ਹੈ ਪੇਂਟਿੰਗ ਦੀ, ਬੜੇ ਅੱਛੇ ਮੈਸੇਜ ਕਨਵੇ ਕਰ ਰਹੀਆਂ ਨੇ ਪੇਂਟਿੰਗ। ਅਤੇ ਨਾਲ ਬੱਚਿਆਂ ਦੇ ਐਂਟਰਟੇਨਮੈਂਟ ਦੇ ਲਈ ਅਸੀਂ ਬਾਲ ਮੇਲਾ ਵੀ ਲਗਾਇਆ, ਮੈਜੀਸ਼ੀਅਨ ਦਾ ਸ਼ੋਅ ਹੋ ਰਿਹਾ। ਅਤੇ ਆਲ ਓਵਰ ਜੇ ਦੇਖਿਆ ਜਾਵੇ ਵੀ ਬਹੁਤ ਵਧੀਆ ਐਫਰਟ ਦੋਨੋਂ ਟੀਮਾਂ ਨੇ ਰਲ ਕੇ ਕੀਤੀ ਆ। ਅਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਮੋਤੀ ਨਗਰ ਸਕੂਲ ਵੱਲੋਂ ਅਤੇ ਨਵਚੇਤਨਾ ਜੋ ਸਾਡੇ ਨਾਲ ਐਸੋਸੀਏਟ ਨੇ ਰਲ ਕੇ ਅਸੀਂ ਐਸੇ ਜੋ ਈਵੈਂਟਸ ਨੇ ਕਰਦੇ ਰਹਾਂਗੇ। ਅਤੇ ਬੱਚਿਆਂ ਦਾ ਜੋ ਵੀ ਚਾਈਲਡ ਵੈਲਫੇਅਰ ਦਾ ਜਾਂ ਚਾਈਲਡ ਰਾਈਟਸ ਦਾ ਉਹ ਕੰਮ ਸਾਡਾ ਕੰਟੀਨਿਊ ਹੋਵੇਗਾ। ਥੈਂਕ ਯੂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਗੁਰਬਖਸ਼ ਅਮਨ ਹੋਸਪਿਟਲ ਤੋਂ। ਮੈਨੂੰ ਇੱਥੇ ਬੁਲਾਇਆ ਗਿਆ ਇੱਥੇ ਕਿ ਵੂਮੈਨਸ ਡੇ ਸੈਲੀਬ੍ਰੇਟ ਕਰ ਰਹੇ ਹਾਂ, ਔਰ ਮੈਂ ਇੱਥੇ ਆ ਕੇ ਪਹਿਲਾਂ ਤਾਂ ਸਕੂਲ ਹੀ ਨਹੀਂ ਪਹਿਚਾਣ ਪਾਈ ਕਿ ਇੰਨਾ ਅੱਛਾ ਸਕੂਲ, ਕਿ ਇਹ ਤਾਂ ਗੌਰਮੈਂਟ ਸਕੂਲ ਹੋ ਹੀ ਨਹੀਂ ਸਕਦਾ। ਮੈਨੂੰ ਇੱਕ ਵਾਰੀ ਤਾਂ ਮੈਂ ਇੰਨਾ ਸਡਨ ਮੈਨੂੰ ਲੱਗਿਆ ਕਿ ਨਹੀਂ ਇਹ ਸਕੂਲ ਨਹੀਂ ਹੋ ਸਕਦਾ, ਫੰਕਸ਼ਨ ਕਿਤੇ ਹੋਰ ਹੋਏਗਾ। ਪਰ ਫਿਰ ਜਦੋਂ ਅੰਦਰ ਆ ਕੇ ਦੇਖਿਆ ਕਿ ਇਹਨਾਂ ਨੇ ਇੰਨਾ ਅੱਛਾ ਪ੍ਰੋਗਰਾਮ ਔਰਗਨਾਈਜ਼ ਕੀਤਾ, ਘੱਟ ਹੀ ਸੰਸਥਾਵਾਂ ਹੈਗੀਆਂ ਜਿਹੜੀਆਂ ਕਿ ਵੂਮੈਨਸ ਦੇ, ਦੇਖੋ ਔਰਗਨਾਈਜ਼ ਜ਼ਰੂਰ ਕਰਦੇ ਆ, ਇੰਨਾ ਵੈੱਲ ਪਲੈਨਡ, ਔਰ ਬੱਚੇ ਇੰਨੇ ਅੱਛੇ, ਔਰ ਇਹਨਾਂ ਦੇ ਪੇਰੈਂਟਸ ਇੰਨੇ ਅੱਛੇ, ਔਰ ਪੇਰੈਂਟਸ ਨੂੰ ਵੀ ਓਨਰ ਕੀਤਾ ਗਿਆ। ਔਰ ਅੱਜ ਦਾ ਇਹ ਦਿਨ ਸੀ ਕਿ ਜਿੱਥੇ ਪੇਰੈਂਟਸ ਨੂੰ, ਖਾਸ ਕਰਕੇ ਮਦਰ ਨੂੰ ਓਨਰ ਕੀਤਾ ਜਾਏ। ਇਹ ਵੂਮੈਨਸ ਡੇ ਸੈਲੀਬ੍ਰੇਟ ਕਰਨ ਦਾ ਮਤਲਬ, ਦੇਖੋ ਐਵਰੀ ਡੇ ਇਜ਼ ਅ ਵੂਮੈਨਸ ਡੇ, ਸਟਾਰਟ ਘਰ ਦੇ ਵਿੱਚ ਵੂਮੈਨ ਤੋਂ ਹੀ ਹੁੰਦੀ ਹੈ। ਉਹ ਜਲਦੀ ਉੱਠਦੀ ਹੈ, ਘਰ ਦੀ ਪਲੈਨਿੰਗ ਬਣਾਉਂਦੀ ਹੈ, ਸਭ ਨੂੰ ਤਿਆਰ ਕਰਕੇ ਭੇਜਦੀ ਹੈ, ਟਾਈਮ ਸਿਰ ਖਾਣਾ ਬਣਾਉਂਦੀ ਹੈ। ਪਰ ਆਪਣੀ ਵੀ ਇੱਕ ਡਿਊਟੀ ਹੈ ਕਿ ਆਪਾਂ ਨੂੰ ਉਹਦੇ ਕੰਮ ਨੂੰ ਐਵਰੀ ਆਪਣੀ ਡੇਲੀ ਲਾਈਫ ਦੇ ਵਿੱਚ ਰੈਕੋਗਨਾਈਜ਼ ਕਰਨਾ ਚਾਹੀਦਾ, ਔਰ ਉਹਦੇ ਨਾਲ ਉਹਨੂੰ ਹੋਰ, ਅਗਰ ਆਪਾਂ ਉਹਨੂੰ ਐਪਰੀਸ਼ੀਏਟ ਕਰਾਂਗੇ ਤਾਂ ਉਹਨੂੰ ਹੋਰ ਹਿੰਮਤ ਮਿਲੇਗੀ। ਔਰ ਆਪਣਾ ਸਮਾਜ ਦੇਖੋ ਬਦਲ ਰਿਹਾ, ਇਕੁਐਲਿਟੀ ਆ ਰਹੀ ਹੈ। ਅਬ ਦੇਖੋ ਪਹਿਲਾਂ ਜਿਹੜਾ ਹੈਗਾ 1000 ਦੇ ਪਿੱਛੇ 800 ਸਮਥਿੰਗ ਗਰਲਸ ਸੀਗੀਆਂ, ਹੁਣ 900 ਸਮਥਿੰਗ ਗਰਲਸ ਹੈਗੀਆਂ। ਪਰ ਇਹ ਜਿਹੜੀ ਕੁਆਲਿਟੀ ਨਹੀਂ ਆ ਰਹੀ ਉਹਦੇ ਪਿੱਛੇ ਵੀ ਜ਼ਿਆਦਾਤਰ ਫੀਮੇਲਸ ਕਰਕੇ ਹੀ ਹੈ। ਮੇਲ ਨੂੰ ਆਪਾਂ ਇੱਕ ਸਟਰੋਂਗ ਐਂਡ ਮਤਲਬ ਆਪਣੇ ਘਰ ਦਾ ਹੈੱਡ ਵੀ ਹੁੰਦਾ, ਸਟਰੋਂਗ ਮੈਂਬਰ ਮੰਨਦੇ ਹਾਂ, ਪਰ ਜਿੱਥੋਂ ਤੱਕ ਮੇਰਾ ਮੰਨਣਾ ਹੈ ਕਿ ਉਹ ਅੰਦਰੋਂ ਬਹੁਤ, ਉਹ ਬਾਹਰੋਂ ਹੀ ਇੰਨੇ ਇਸ ਤਰ੍ਹਾਂ ਸਟਰੋਂਗ ਦਿਖ ਰਹੇ ਆ, ਪਰ ਉਹ ਇੰਨੇ ਅੰਦਰੋਂ ਸਟਰੋਂਗ ਨਹੀਂ ਹੁੰਦੇ, ਕਿਉਂਕਿ ਉਹਨਾਂ ਨੂੰ ਆਪਣੇ ਘਰ ਦੀ ਫੈਮਿਲੀ ਦੀਆਂ ਚਿੰਤਾਵਾਂ ਖਾ ਰਹੀਆਂ ਹੁੰਦੀਆਂ। ਉਹਨਾਂ ਨੇ ਉਹਨਾਂ ਦੇ ਲਈ ਬਹੁਤ ਕੁਝ ਕਰਕੇ ਬਾਹਰੋਂ ਲਿਆਉਣਾ ਹੁੰਦਾ ਅਤੇ ਉਹਨਾਂ ਨੂੰ ਕਰਨਾ ਹੁੰਦਾ। ਪਰ ਇੱਕ ਲੇਡੀ ਹੈ, ਉਹ ਸਾਰੀਆਂ ਗੱਲਾਂ ਦੇਖਦੀ ਵੀ ਹੈ, ਔਰ ਟਾਈਮ 'ਤੇ ਕਈ ਵਾਰੀ ਉਹ ਕਹਿੰਦੀ ਨਹੀਂ, ਆਪਣੇ ਅੰਦਰ ਛੁਪਾ ਲੈਂਦੀ ਆ। ਉਹਦੇ 'ਚ ਇੰਨੀ ਹਿੰਮਤ ਹੈ, ਉਹਦੇ 'ਚ ਇੰਨੀ ਪਾਵਰ ਹੈ ਕਿ ਉਹ ਉਹਦੇ 'ਚ ਇੰਨੀ ਸ਼ਕਤੀ ਹੈ ਕਿ ਉਹ ਆਪਣੀਆਂ ਇੰਨੀਆਂ ਗੱਲਾਂ ਨੂੰ ਡਾਈਜੈਸਟ ਕਰ ਸਕਦੀ ਹੈ। ਅਤੇ ਟਾਈਮ ਆਉਣ 'ਤੇ ਹੀ ਕਈ ਵਾਰ ਬੱਚੇ ਬਹੁਤ ਗਲਤੀਆਂ ਕਰ ਲੈਂਦੇ ਆ, ਖਾਸ ਕਰਕੇ ਲੜਕੀਆਂ ਫੈਮਿਲੀਜ਼ ਦੇ ਵਿੱਚ। ਕਈ ਵਾਰ ਉਹ ਆਪਣੇ ਬੱਚੇ ਦਾ ਇਮੇਜ ਖਰਾਬ ਨਾ ਹੋਏ ਤਾਂ ਹੌਲੀ ਹੌਲੀ ਉਹਨੂੰ ਸੋਚ ਕੇ ਵੀ ਮੈਂ ਆਪਣੇ ਬੱਚੇ ਦਾ ਕਿਸ ਤਰ੍ਹਾਂ ਐਕਸਪ੍ਰੈਸ ਕਰਨਾ ਹੈਗਾ। ਬੱਚੇ ਦੀ ਹੈਲਥ ਦਾ ਵੀ ਧਿਆਨ ਰੱਖਦੀ ਹੈ, ਉਹਦੇ ਕਰੈਕਟਰ 'ਤੇ ਵੀ, ਉਹਦਾ ਨੀਂਦ ਦਾ ਵੀ। ਇੱਕ ਜਿਹੜੀ ਮਦਰ ਹੈ, ਅਗਰ ਇੱਕ ਐਜੂਕੇਟਿਡ ਮਦਰ ਹੋਏਗੀ, ਉਹ ਬਹੁਤ ਸਾਰੇ ਪਰਿਵਾਰ ਨੂੰ ਐਜੂਕੇਟ ਕਰ ਸਕਦੀ ਹੈ। ਜੇ ਘਰ ਦੇ ਵਿੱਚ ਜਿੰਨੇ, ਇੱਕ ਆਦਮੀ ਹੈ ਸਿਰਫ ਇੱਕ ਔਰਤ ਨੂੰ ਪਿਆਰ ਕਰਦਾ, ਸਿਰਫ ਔਰਤ ਨੂੰ ਪਿਆਰ ਕਰਦਾ। ਇੱਕ ਲੇਡੀ ਹੈ ਜੋ ਇੱਕ ਮਤਲਬ ਸਾਰੀ ਫੈਮਿਲੀ ਨੂੰ ਪਿਆਰ ਕਰਦੀ ਹੈ। ਅਗਰ ਉਹ ਜਦੋਂ ਸਾਰੀ ਫੈਮਿਲੀ ਨੂੰ ਪਿਆਰ ਕਰਦੀ ਹੈ ਤਾਂ ਉਹਦੇ ਘਰ ਦੇ ਵਿੱਚ ਬੜੀ ਖੁਸ਼ਹਾਲੀ ਹੁੰਦੀ ਹੈ। ਔਰ ਸਾਡੇ ਤਾਂ ਗੁਰੂ ਸਾਹਿਬਾਨਾਂ ਨੇ ਵੀ ਦੇਖੋ ਲੇਡੀਜ਼ ਨੂੰ ਬਹੁਤ ਉੱਚਾ ਦਰਜਾ ਦਿੱਤਾ ਹੈ। ਇਹ ਤਾਂ ਹੁਣ ਸਾਡੀ ਸੋਚਣੀ ਹੈ ਕਿ ਅਸੀਂ ਉਹਨੂੰ ਕਿਸ ਤਰ੍ਹਾਂ ਕਰਨਾ ਹੈਗਾ। ਤਾਂ ਗੱਲਾਂ ਤਾਂ ਬਹੁਤ ਹੈ, ਪਰ ਤੁਹਾਡੀ ਇੰਨੀ ਲੰਬੀ ਸਪੀਚ ਹੋ ਜਾਏਗੀ। ਪਰ ਠੀਕ ਹੈ, ਤੁਸੀਂ ਮੈਨੂੰ ਇੱਥੇ ਬੋਲਣ ਦਾ ਮੌਕਾ ਦਿੱਤਾ ਔਰ ਮੈਨੂੰ ਇੱਥੇ ਬੁਲਾਇਆ। ਮੈਂ ਥੈਂਕਸ ਕਰਦੀ ਹਾਂ ਨਵਚੇਤਨਾ ਦੇ ਗਰੁੱਪ ਦਾ, ਜਿਹੜਾ ਵੂਮਨ ਫਰੰਟ, ਜਿਹੜਾ ਇਹਨਾਂ ਨੇ ਇੰਨਾ ਅੱਛਾ ਸੈਲੀਬ੍ਰੇਟ ਕੀਤਾ। ਔਰ ਸਰ ਸੁਖਦੀਰ ਸਰ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਹੋਰ ਸੀਨੀਅਰ ਮੈਂਬਰਸ ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾਇਆ। ਔਰ ਲੇਡੀਜ਼ ਨੂੰ ਸਭ ਤੋਂ ਪਹਿਲਾਂ ਆਪਣਾ ਅਗਰ ਉਹ ਧਿਆਨ ਰੱਖਣਗੀਆਂ ਤਾਂ ਹੀ ਆਪਣੀ ਫੈਮਿਲੀ ਦਾ ਧਿਆਨ ਰੱਖਣਗੀਆਂ, ਅਗਰ ਵੂਮੈਨ ਫਿੱਟ ਹੈ ਤਾਂ ਹੀ। ਪਰ ਆਪਾਂ ਨੂੰ ਸਿਰਫ ਵੂਮੈਨ 'ਤੇ ਹੀ ਪੂਰਾ ਜ਼ੋਰ ਨਹੀਂ ਦੇਣਾ ਚਾਹੀਦਾ, ਆਪਣੇ ਘਰ ਦੇ ਵਿੱਚ ਜਿੰਨੇ ਵੀ ਲੜਕੇ ਹੈ, ਬੋਇਜ਼ ਹੈ, ਉਹਨਾਂ ਨੂੰ ਉਹਨਾਂ ਦੀ ਵੈਲਿਊ ਦੱਸਣੀ ਚਾਹੀਦੀ ਹੈ ਕਿ ਹਰ ਇੱਕ ਬੰਦੇ ਦੀ ਜਿਹੜੀ ਹੈ, ਸਰ ਇੱਕ ਬੰਦੇ ਨੂੰ ਆਪਣਾ ਹੱਕ ਤਾਂ ਪਤਾ ਹੈ, ਪਰ ਉਹਦੇ ਹੱਕ ਦੇ ਨਾਲ ਉਹਦੀ ਰਿਸਪੋਂਸੀਬਿਲਿਟੀ ਕੀ ਬਣਦੀ ਹੈ ਉਹ ਨਹੀਂ ਜਾਣਦਾ। ਜਿੰਨੀ ਦੇਰ ਆਪਾਂ ਆਪਣੇ ਰਾਈਟਸ ਦੇ ਨਾਲ ਆਪਣੀ ਰਿਸਪੋਂਸੀਬਿਲਿਟੀ ਨੂੰ ਨਹੀਂ ਸਮਝਾਂਗੇ, ਆਪਣਾ ਸਮਾਜ ਨਹੀਂ ਚੇਂਜ ਹੋ ਸਕਦਾ। ਇੰਨਾ ਕਹਿੰਦੇ ਹੋਏ ਥੈਂਕ ਯੂ। ਸੋ ਦੋਸਤੋ, ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਇੱਦਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। ਆਪਣੇ ਸ਼ਹਿਰ ਦੀ ਸਫਾਈ ਰੱਖੋ, ਆਪਣੇ ਮਾਤਾ ਪਿਤਾ ਧਿਆਨ ਰੱਖੋ, ਮੇਰੇ ਛੋਟੇ ਭੈਣ ਭਰਾ ਸਰੀ ਪੜ੍ਹਦੇ ਲਿਖਦੇ ਰਹਿਣ, ਕਿਉਂਕਿ ਪੜ੍ਹੇਗਾ ਇੰਡੀਆ, ਸੋ ਅੱਗੇ ਪੜ੍ਹੇਗਾ ਇੰਡੀਆ। ਸੋ ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ ਦੂਆ ਨੂੰ ਦਿਓ ਇਜਾਜ਼ਤ, ਧੰਨਵਾਦ।